अस्सलाम वालेकुम दोस्तों की हाल है। साढ़े को इंपैक्स दी आई है 40 इंच दी। ਇਹ ਦੋਸਤੋ ਕਸਟਮਰ ਕਹਿੰਦਾ ਪਿਆ ਸੀ ਕਿ 3 ਦਫਾ ਬਣਵਾਈ ਹੈ, 2-3 ਦਫਾ ਬਣਵਾਇਆ ਲੇਕਿਨ ਇਹਦੇ ਵਿੱਚ ਕੰਪਲੇਨ ਆ ਜਾਂਦੀ ਹੈ, ਇਹਦੀ ਡਿਸਪਲੇ ਕਹਿੰਦਾ ਚਲੀ ਜਾਂਦੀ ਹੈ। ਅਸੀਂ ਦੇਖਿਆ ਇਹਦੀਆਂ ਬੈਕ ਲਾਈਟਾਂ ਖਰਾਬ ਨੇ। ਇਹ ਵੇਖੋ ਤਾਰੀਖ ਲਿਖੀ ਹੈ, ਇਹ ਬਣਾਇਆ ਇਹ ਵੇਖੋ ਕੀ ਕੰਮ ਕੀਤੇ ਨੇ, ਪਤਾ ਨਹੀਂ ਕੀ ਕਰਦੇ ਨੇ ਲੋਕ। ਅੱਲਾ ਦੀ ਕਸਮ ਬਸ ਅੱਲਾ ਹੀ ਹਾਫਿਜ਼ ਹੈ ਸਾਡੇ ਮਕਾਨ ਦਾ। ਹੁਣ ਅਸੀਂ ਇਹਨੂੰ ਖੋਲ੍ਹਣੇ ਨਹੀਂ, ਨਵੀਆਂ ਲਾਈਟਾਂ ਬੈਕ ਲਾਈਟਾਂ ਚੇਂਜ ਕਰਨੇ ਆ, ਲਗਾ ਕੇ ਚੈੱਕ ਕਰਾ ਕੇ ਤੁਹਾਨੂੰ ਦਿਖਾਉਂਦੇ ਹਾਂ। ਲਓ ਜੀ ਦੋਸਤੋ ਬੈਕ ਲਾਈਟਾਂ ਅਸੀਂ ਨਵੀਆਂ ਲਗਾਤੀਆਂ ਨੇ। ਇਹ ਲਾਈਨ ਆਉਂਦੀ ਹੈ ਪਹਿਲੇ ਤੋਂ ਹੀ, ਬਾਕੀ ਵੇਖ ਲਓ ਤੁਸੀਂ, ਜ਼ਬਰਦਸਤ ਕਰਤੀਆਂ ਨੇ ਲਾਈਟਾਂ, ਚੇਂਜ ਕਰਤੀਆਂ ਨੇ, ਸਹੀ ਹੋ ਗਿਆ। ਓਕੇ ਜੀ ਦੋਸਤੋ, ਅੱਲਾ ਹਾਫਿਜ਼।